ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube ਚੈਨਲ 'ਤੇ। ਅੱਜ ਇੱਕ ਹੋਰ ਐਕਸਲ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਵੀਡੀਓ ਤੁਹਾਨੂੰ ਪਸੰਦ ਆਈ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਐਵਰੇਜ ਫੰਕਸ਼ਨ ਅਤੇ ਐਵਰੇਜ ਏ ਫੰਕਸ਼ਨ, ਅਤੇ ਇਹਨਾਂ ਵਿੱਚ ਕੀ ਡਿਫਰੈਂਸ ਆ, ਇਹ ਕਿੱਥੇ ਕਿੱਥੇ ਵਰਤੇ ਜਾਂਦੇ ਆ। ਚਲੋ ਵੀਡੀਓ ਕਰਦੇ ਸਟਾਰਟ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇ। ਜਿਹੜਾ ਐਵਰੇਜ ਫੰਕਸ਼ਨ ਉਹ ਇਕੱਲੇ ਨਮੈਰੀਕਲ ਹੀ ਫੰਕਸ਼ਨ ਦੀ ਐਵਰੇਜ ਹੀ ਕੱਢੂਗਾ, ਅਤੇ ਜਿਹੜਾ ਐਵਰੇਜ ਇਹ ਫੰਕਸ਼ਨ ਆ ਉਹ ਆਪਣੇ ਟੈਕਸਟ ਦੀ ਵੀ ਟੈਕਸਟ ਫੰਕਸ਼ਨ, ਜਿਵੇਂ ਕਿ ਜੁਲਾਈ ਮੰਥ ਵਿੱਚ ਹੋਲੀਡੇ ਆ, ਠੀਕ ਆ, ਹੋਲੀਡੇ ਵਾਲੇ ਮੰਥ ਦੀ ਜ਼ੀਰੋ ਆਟੋਮੈਟਿਕਲੀ ਟੈਕਸਟ ਨੂੰ ਜ਼ੀਰੋ ਪੁੱਟ ਕਰਕੇ ਉਹ 12 ਮੰਥ ਦੀ ਐਵਰੇਜ ਕੱਢੂਗਾ। ਹੁਣ ਆਪਣੇ ਕੋਲ 12 ਮੰਥ ਦਾ ਡਾਟਾ ਦਿੱਤਾ ਆ, ਹੋਲੀਡੇ ਦਿੱਤਾ, ਪਰੰਤੂ ਐਵਰੇਜ ਫਾਰਮੂਲਾ 11 ਮੰਥ ਦੀ ਹੀ ਕੱਢੂਗਾ, ਜੋ ਕਿ ਨਮੈਰੀਕਲ ਸੇਲਸ ਦਿੱਤੀ ਹੋਈ ਉਹਨਾਂ 11 ਮੰਥ ਦੀ ਹੀ ਐਵਰੇਜ ਦਊਗਾ। ਮੈਂ ਤੁਹਾਡੇ ਸਾਹਮਣੇ ਲਾਉਣੇ ਐਵਰੇਜ ਫਾਰਮੂਲਾ, ਐਵਰੇਜ, ਔਰ ਆਪਾਂ ਰੇਂਜ ਕਰਾਂਗੇ ਸਿਲੈਕਟ। ਉਸ ਤੋਂ ਬਾਅਦ ਮਾਰਿਆ ਐਂਟਰ। ਇਹਨੇ 2510.82 ਐਵਰੇਜ ਕੱਢੀ ਆ। ਹੁਣ ਆਪਾਂ ਲਾਉਣੇ ਐਵਰੇਜ ਇਹ ਫਾਰਮੂਲਾ ਸੇਮ ਹੀ ਸੈੱਲ 'ਤੇ, ਇਕੁਅਲ ਟੂ ਐਵਰੇਜ ਏ, ਠੀਕ ਆ। ਉਸ ਤੋਂ ਬਾਅਦ ਫਾਰਮੂਲਾ ਕਰਾਂਗੇ ਡਰੈਗ ਔਰ ਮਾਰਾਂਗੇ ਐਂਟਰ, ਠੀਕ ਹੈ। ਐਵਰੇਜ ਏ ਨੇ 2301 ਕੁਛ ਪੁਆਇੰਟ ਦਿੱਤਾ ਹੈ, 2500। ਇੰਨਾ ਡਿਫਰੈਂਸ ਆ ਕਿਉਂਕਿ ਉਹਨੇ ਐਵਰੇਜ ਨੇ 11 ਮੰਥ ਦੀ ਕੱਢੀ ਹੈ, ਹੋਲੀਡੇ ਨੂੰ ਉਹਨੇ ਨਹੀਂ ਵਿੱਚ ਕਾਊਂਟ ਕੀਤਾ। ਐਵਰੇਜ ਏ ਨੇ ਹੋਲੀਡੇ ਵਾਲੇ ਮੰਥ ਨੂੰ ਵੀ ਵਿੱਚ ਕਾਊਂਟ ਕੀਤਾ। ਹੋਲੀਡੇ ਵਾਲੇ ਤੁਹਾਡੇ ਸਾਹਮਣੇ ਸੇਲਸ, ਹੋਲੀਡੇ ਦੀ ਸੇਲਸ ਉਹਨੇ ਜ਼ੀਰੋ ਆਟੋਮੈਟਿਕਲੀ ਜ਼ੀਰੋ ਸਿਲੈਕਟ ਕਰਕੇ 12 ਨਾਲ ਡਿਵਾਈਡ ਕੀਤਾ ਹੈ, ਅਤੇ ਇਸ ਕਰਕੇ ਇਹ ਦੋ ਫੰਕਸ਼ਨ ਆ, ਐਵਰੇਜ ਫੰਕਸ਼ਨ ਅਤੇ ਐਵਰੇਜ ਏ ਫੰਕਸ਼ਨ ਦਾ। ਇਸੇ ਤਰ੍ਹਾਂ ਆਪਾਂ ਯੂਜ਼ ਕਰ ਸਕਦੇ ਹਾਂ, ਜਿੱਥੇ ਕੋਈ ਹੋਲੀਡੇਜ਼ ਵਿੱਚ ਟੈਕਸਟ ਦਿੱਤੇ ਆ ਉੱਥੇ ਆਪਾਂ ਐਵਰੇਜ ਏ ਫੰਕਸ਼ਨ ਵਰਤਾਂਗੇ, ਅਤੇ ਐਵਰੇਜ ਫੰਕਸ਼ਨ ਆਪਾਂ ਉੱਥੇ ਵਰਤਦੇ ਹਾਂ ਜਿੱਥੇ ਇਕੱਲੇ ਨੰਬਰਸ ਦਿੱਤੇ ਹੋਣ। ਜੇ ਵੀਡੀਓ ਕਿਵੇਂ ਲੱਗੀ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ।